हाँ जी, आ गया सैटरडे ते मैं भी आ गया थोड़े नाल अज इस प्रोग्राम दे विच जिहदा नाम है बिजनेस ऑफ द वीक। सत श्री अकाल सारिआं नूं, मैं हाँ तुहाडा होस्ट दोस्त हरकीरत सिंह आलूवालिया। अज साडी टीम पहुंची है जी न्यूयॉर्क लोंग आइलैंड, जिथे असीं तुहाडी मुलाकात करावांगे उस कारोबारी दे नाल, उस शख्सियत दे नाल जो कि 32 साल पहला यानी कि 32 ईयर्स उन्हां नूं हो गए लोंग आइलैंड न्यूयॉर्क दे विच। He does have a good experience in catering business, in hospitality business from last 32 years of expertise, and he know the culinary magic, he know the food and production magic, and of course he know the food and beverage magic. Te aaj saadi mulaqat hoegi Gary Sikka ji de naal, jo ki owner han Mint restaurant de Garden City Long Island New York vikhe। और 32 साल पहला गैरी सिक्का जी कितने सीगे और 32 साल बाद अज गैरी सिक्का जी कितने हैं, आओ थोड़ी मुलाकात करवाते हैं गैरी सिक्का जी के नाल। चलिए अंदर। तो सिक्का जी, हुण मैं जरूर तुहाडे इस लाइफ जर्नी दे बारे जानना चाहना, तुसी कद आए सीगे यूनाइटेड स्टेट्स ऑफ अमेरिका और किवें दा तुहाडा एक्सपीरियंस रहा? मैं अपना रेस्टोरेंट पहले मेरा दिल्ली च हैगा सीगा, ते जदों मैं अमेरिका आया ते मैं सोचिया मेरा ख्वाब सीगा कि इत्थे एक रेस्टोरेंट खोलिया जाए। सो असी सब तो पहले रेस्टोरेंट खोलिया मैनहट्टन दे विच, ते जिहड़ा कि बड़ा सक्सैसफुल गया इन द नेम ऑफ मिंट। उस तो बाद इत्थे अपना लोंग आइलैंड, क्योंकि काफ़ी कस्टमर उत्थे आंदे सी सिटी दे विच, ते कहंदे सी कि सानूं लोंग आइलैंड दे विच एक अच्छा रेस्टोरेंट दी लोड़ है। ते उस तो बाद असी मिंट नूं लोंग आइलैंड खोलिया, ते जिहड़ा कि बड़ा सक्सैसफुल गया। एंड इत्थों असी वी डू लॉट ऑफ केटरिंग्स आलसो। ते मेन सक्सैस दा कारण है कि गुड फूड, गुड सर्विस एंड गुड क्लाइंटेज। ते सिक्का जी, किन्ने साल हो गए तुहानूं इस इंडस्ट्री दे विच? मैं रेस्टोरेंट लाइन विच आलमोस्ट मेरे अराउंड 32 ईयर्स हो गए है। 32 ईयर्स तो मैं रेस्टोरेंट लाइन पहले इंडिया च दिल्ली सीगा, फिर अमेरिका जो आया, फिर मैनहट्टन, दैन लोंग आइलैंड। काफ़ी लंबा सफ़र है। सिक्का जी, अपने क्लाइंट्स कौन कौन हैं और असी कितने कितने तक कैटर करते हैं? असी साड़ा जी कुजीन हैगी है वो इंडियन, मेन इंडियन, नॉर्थ इंडियन एंड बेस्ट फूड ऑफ इंडिया एंड सम चाइनीज सैक्शन एंड सम अमेरिकन फूड आलसो, चाइनीज एंड थाई एंड अमेरिकन मिक्स करके उन्होंने असी कुजीन बनाई है। तो साड़ी सर्विसिज रेस्टोरेंट दे विच साड़ा, वी आर द ओनली रूफ टॉप रेस्टोरेंट इन ऑल ओवर लोंग आइलैंड इन एनी कैटेगरी। सो जिहड़ा कि खासकर समर टाइम इट्स ए हैपनिंग प्लेस, पीपल हैज़ टू बुक एटलीस्ट कपल ऑफ मंथ्स बिफोर इफ दे वॉन्ट टू डाइन एट रूफ टॉप ऑफ मिंट। एंड दैन downstairs we are having a all over up and down capacity of almost more than 400 people we can dine at one time for down and up, and that's the biggest restaurant, sitting restaurant all over America. And services that people can book for caterings also for their events, any kind of events they can book either rooftop or downstairs. So उस तो इलावा जी इन हाउस सर्विसिज तो इलावा वी डू आउटसाइड केटरिंग्स आलसो। वी आर हैविंग ए मोबाइल किचन, सो वी कैन ड्राइव टू किसी के घर जाके बैकयार्ड से असी लाइव कुकिंग करते हैं। वी गिव बारबेक्यू स्टाइल कुकिंग आलसो एंड एनी टाइप ऑफ इंडियन कुकिंग इफ दे नीड एनी वेयर। सो कई बार यहोजे भी चैलेंज आए हैं कि असी वी आर डूइंग केटरिंग जिथे कि किचन की फैसिलिटीज़ नहीं है, एंड वी हैव टू केटर फॉर 500 to 700 to 1000 पीपल विदाउट किचन। सो वी सेंड दैट आवर मोबाइल किचन देयर एंड वी डू द केटरिंग करते हैं, जिसे कि वी सर्व वेरी हॉट फूड टू द ऑल आवर गेस्ट। ईस्ट कोस्ट तक जाके मतलब पूरी केटरिंग करते हैं? एवरीवेयर we did just last year we did a big catering for 2500 people for RP all American doctors at Harrah's hotel in Atlantic City. So that was a 5-day event and attended by so many dignitaries from India also, and attended by all over America to doctors ne attend kita nu.
ਤੇ ਵੀ ਸਰਵ ਦੈਮ 5 ਟਾਈਮਸ ਇਨ ਅ ਡੇ ਫਰੋਮ ਬ੍ਰੇਕਫਾਸਟ ਟੂ ਲੇਟ ਨਾਈਟ ਸਨੈਕਸ ਲੰਚ ਡਿਨਰ ਵੀ ਡਿਡ ਟੇਬਲ ਸਰਵਿਸ ਵੀ ਡੂ ਦੈਟ ਇਜ਼ ਆਵਰ ਸਪੈਸ਼ਲਿਟੀ ਇਫ ਵੀ ਆਰ ਹੈਵਿੰਗ ਅ ਵੈਰੀ ਬਿਗ ਈਵੈਂਟ ਫੋਰ we have experience to cater table setup family style Indian food to 2500 people we did for RP last year and this kind of things is added in the catering section for mobile kitchen and backyard caterings and so many different type of catering and we are official caterer for so many places all over New York we are the official caterer for Plaza Hotel in the city and so many Marriott Marquis and then around here we are the official caterer for Terrace on the Park Leonard's Crestello Country Club Mint is the official caterer there and Hilton Huntington Marriott Uniondale so many places around here we do a lot of caterings outdoor and different nowadays kai eh ji bhi marriages ho rahi hain intercast means Indian munda te American girl so we combination de dende ha food da ki matlab kisi nu Italian food chahida hai on mix karna Indian food de naal French food chahida hai mix karna Indian food so we do a lot of these kind of combination of food so basically it's a fusion yes we do fusion Indian fusion plus all American food nowadays people wants at their marriages they want different cuisines at the cocktail hours they need Italian they need Mexican food they need some Indian so we mix all the things required by the and we do live cooking on the spot on different cuisine apart from not only Indian so different cuisines also so I know you are a master of culinary arts too and jithe tusi catering de vich inni maharat hasil kiti hai I know you have a very good you know style in cooking also let's go to the kitchen and let's see what you have let's go ਰੂਫਟੋਪ ਬਹੁਤ ਸੋਹਣਾ ਬਣਿਆ ਹੋਇਆ ਸਿੱਕਾ ਜੀ ਆਈ ਥਿੰਕ ਜਿਵੇਂ ਤੁਸੀਂ ਦੱਸ ਰਹੇ ਦਿਸ ਇਜ਼ ਦੀ ਫਸਟ ਰੂਫਟੋਪ ਬਾਰ ਐਂਡ ਰੈਸਟੋਰੈਂਟ ਇਨ ਲੌਂਗ ਆਈਲੈਂਡ ਰਾਈਟ ਦੀ ਓਨਲੀ ਰੂਫਟੋਪ ਰੈਸਟੋਰੈਂਟ ਇਨ ਲੌਂਗ ਆਈਲੈਂਡ ਇਨ ਐਨੀ ਕੈਟੇਗਰੀ ਐਂਡ ਇੱਥੇ ਪਾਰਟੀ ਵੀ ਬੁੱਕ ਕਰਾ ਸਕਦੇ ਲੋਕ ਪਲੱਸ ਕੀ ਹੈ ਕਿ ਕਿਸੇ ਨੇ ਇਹੋ ਜਿਹਾ ਇਵੈਂਟ ਕਰਨਾ ਕਿ ਕੋਕਟੇਲ ਆਵਰ ਅਪਸਟੇਅਰ ਦੈਨ ਮੇਨ ਕੋਰਸ ਡਾਊਨਸਟੇਅਰ ਸੋ ਵੀ ਕੈਨ ਡੂ ਦੈਟ ਆਲਸੋ ਐਂਡ ਇਹਦੀ ਕੈਪੈਸਿਟੀ ਜਿਹੜੀ ਹੈਗੀ ਹੈ ਵੀ ਕੈਨ ਡੂ ਅਪ ਟੂ 200 ਪੀਪਲ ਈਜ਼ਲੀ ਸੋ ਬਟ ਸਮਟਾਈਮ ਸਮ ਪੀਪਲ ਹੈਜ਼ ਲੈਸ ਨੰਬਰ ਆਫ ਗੈਸਟ ਵੀ ਟੇਕ ਦੈਟ ਆਲਸੋ ਬਿਲਕੁਲ ਡਿਪੈਂਡ ਔਨ ਦਾ ਮਤਲਬ ਡੇ ਕਿਸ ਦਿਨ ਹੈਗਾ ਪ੍ਰਾਈਸਿੰਗ ਡਿਪੈਂਡਿੰਗ ਔਨ ਦੋਜ਼ ਥਿੰਗਸ ਮੈਨਿਊ ਕੀ ਚਾਹੀਦਾ ਹੈ ਐਵਰੀਥਿੰਗ ਸੋ ਇਟਸ ਏ ਹੈਪਨਿੰਗ ਪਲੇਸ ਅਪਸਟੇਅਰ ਟੋਟਲੀ ਡਿਫਰੈਂਟ ਥਿੰਗਸ ਠੀਕ ਹੈ ਚਲੋ ਹੁਣ ਥੋੜ੍ਹਾ ਜਿਹਾ ਹੱਥ ਅਜ਼ਮਾ ਲੈਣਾ ਕਿਚਨ ਦੇ ਵਿੱਚ ਵੀ ਮੈਂ ਜਦੋਂ ਮਿੰਟ ਖੁੱਲਿਆ ਸੀ ਤਦੋਂ ਤਾਂ ਇੱਥੇ ਆ ਰਹੀ ਹੈਗੀ ਹਾਂ ਹੋਰ ਕਿਤੇ ਅਸੀਂ ਜਾਂਦੇ ਹੀ ਨਹੀਂ ਹੈ ਇੱਥੇ ਹੀ ਆਉਂਦੇ ਹਾਂ ਬਹੁਤ ਅੱਛਾ ਇੱਥੋਂ ਦਾ ਖਾਣਾ ਹੈਗਾ ਔਰ ਉਹਨਾਂ ਦੀ ਹੋਸਪਿਟੈਲਿਟੀ ਬਹੁਤ ਅੱਛੀ ਹੈਗੀ ਐਸਾ ਲੱਗਦਾ ਆਪਣੀ ਫੈਮਿਲੀ ਵਿੱਚ ਆਏ ਹੈਗੇ ਹੈ ਸੋ ਆਈ ਵਿਸ਼ ਦੈਮ ਗੁੱਡ ਲੱਕ ਫੋਰ ਐਵਰੀਥਿੰਗ ਦੇ ਆਰ ਡੂਇੰਗ ਇਨ ਦਾ ਫਿਊਚਰ ਮਿੰਟ ਸਾਨੂੰ ਇਸ ਤਰ੍ਹਾਂ ਲੱਗਦਾ ਕਿ ਸਾਡਾ ਆਪਣਾ ਹੀ ਘਰ ਹੈਗਾ ਜੇ ਇਹਨਾਂ ਦਾ ਖਾਣਾ ਜਿਸ ਤਰ੍ਹਾਂ ਹੈਗਾ ਵੇ ਉਹ ਇਸ ਤਰ੍ਹਾਂ ਲੱਗਦਾ ਹੋਮਮੇਡ ਫੂਡ ਹੈਗਾ ਵੇ ਮਿੰਟ ਇੱਕ ਬੜੀ ਅੱਛੀ ਲੋਕੇਸ਼ਨ ਵਿੱਚ ਹੈਗਾ ਮਿੰਟ ਇਜ਼ ਅ ਬੈਸਟ ਰੈਸਟੋਰੈਂਟ ਇਨ ਲੌਂਗ ਆਈਲੈਂਡ ਮਿੰਟ ਰੈਸਟੋਰੈਂਟ ਕਾ ਖਾਣਾ ਇਤਨਾ ਲਾਜਵਾਬ ਹੈ ਕਿ ਬਾਰ ਬਾਰ ਆਨੇ ਕੋ ਮਨ ਕਰਤਾ ਹੈ ਔਰ ਯਹਾਂ ਪੇ ਹਮ ਆਤੇ ਹੈ ਤੋ ਹਮਕੋ ਘਰ ਕਾ ਐਟਮਾਸਫੇਅਰ ਮਿਲਤਾ ਹੈ ਔਰ ਜੋ ਵੀ ਖਾਣਾ ਖਾਤੇ ਹੈ ਇਨਕਾ ਸ਼ੈਫ ਕਾ ਖਾਣਾ ਬਹੁਤ ਹੀ ਅੱਛਾ ਹੈ ਬਹੁਤ ਹੀ ਲਾਜਵਾਬ ਹੈ ਆਪ ਵੀ ਆਈਏ ਔਰ ਮਿੰਟ ਕਾ ਖਾਣਾ ਖਾਈਏ ਔਰ ਗਾਰਡਨ ਸਿਟੀ ਮੇ ਮਿੰਟ ਕੋ ਵਿਜ਼ਿਟ ਕੀਜੀਏ ਔਰ ਜੋ ਵੀ ਚਾਹੀਏ ਆਪਕਾ ਮਨਪਸੰਦ ਖਾਣਾ ਜ਼ਰੂਰ ਖਾਈਏ ਅਤੇ ਹੁਣ ਪਹੁੰਚ ਗਏ ਅਸੀਂ ਕਿਚਨ ਦੇ ਅੰਦਰ ਅਤੇ ਜਿਵੇਂ ਕਿ ਗੈਰੀ ਜੀ ਦੱਸ ਰਹੇ ਸੀਗੇ ਕਿ ਬਹੁਤ ਲੰਬੇ ਸਮੇਂ ਤੋਂ ਹੀ ਗਿਵ ਆ ਵੈਰੀ ਡਿਲੀਸ਼ੀਅਸ ਫੂਡਸ ਵਿਦ ਅ ਸੀਕਰੇਟ ਰੈਸਿਪੀਜ਼ ਸੋ ਵਟ ਸੀਕਰੇਟ ਹੀ ਡੂ ਹੈਵ ਇਨ ਹਿਸ ਕਿਚਨ ਲੈਟਸ ਗੈਟ ਇਨ ਟੂ ਦ ਡਿਸ਼ਿਜ਼ ਐਂਡ ਲੈਟਸ ਸੀ ਵਟ ਕਲੀਨਰੀ ਆਰਟ ਗੈਰੀ ਸਿੱਕਾ ਜੀ ਵਿਲ
tell to us? Yes, today we will start with the ginger chili lamb. It's a little bit Indian style, thoda ja Chinese touch de naal. Eh hun tan dikhane aa. Lo ji, sunde hi muh ch paani aa gaya. Chili chicken assi sunya hai, chili paneer assi sunya hai, lekin ginger chili lamb. It sounds something new to me and I'm excited. Gary ji is there on the dish and he's making it. ਅਸੀਂ ਗਾਰਲਿਕ ਨੂੰ ਥੋੜ੍ਹਾ ਜਿਹਾ ਫਰਾਈ ਕੀਤਾ ਹੈ ਇਸ ਫਲੈਕਸ ਚਿੱਲੀ ਪਾਈ ਹੈ ਓਕੇ ਇਹਦੇ ਥੋੜ੍ਹੀ ਜਿਹੀ ਓਸਟਰ ਸੌਸ ਮਿਲਾਈ ਹੈ ਇਹ ਗਾਰਲਿਕ ਨਾਲ ਹੁਣ ਜਿੰਜਰ ਥੋੜ੍ਹਾ ਜਿਹਾ ਪਾਇਆ ਅਤੇ ਸੋਇਆ ਸੌਸ ਥੋੜ੍ਹਾ ਜਿਹਾ ਵਿਨੇਗਰ ਪਾਇਆ ਸੋਇਆ ਸੌਸ ਤੋਂ ਬਾਅਦ ਓਸਟਰ ਸੌਸ ਸੋਇਆ ਸੌਸ ਵਿਨੇਗਰ ਐਂਡ ਚਿੱਲੀ ਸੌਸ ਮੇਨ ਬੇਸਿਕ ਮਸਾਲਾ ਹੈਗਾ ਜਿੰਜਰ ਚਿੱਲੀ ਲੈਂਬ ਦਾ ਉਹ ਆਈ ਥਿੰਕ ਸਿੱਕਾ ਜੀ ਬਣ ਕੇ ਤਿਆਰ ਹੋ ਚੁੱਕਿਆ ਹਾਂਜੀ ਅਸੀਂ ਇਹ ਜਿਹੜਾ ਫਰਾਈਡ ਕੀਤਾ ਸੀਗਾ ਇਹਦੇ 'ਚ ਲੈਂਬ ਸੀਗਾ ਓਨੀਅਨ ਸੀਗੇ ਗ੍ਰੀਨ ਚਿੱਲੀ ਐਂਡ ਪੇਪਰ ਰੈੱਡ ਪੇਪਰ ਐਂਡ ਗ੍ਰੀਨ ਪੇਪਰ ਬਹੁਤ ਇਹ ਅਸੀਂ ਇਹ ਮਸਾਲਾ ਜਿਹੜਾ ਤਿਆਰ ਕੀਤਾ ਇਹਦੇ 'ਚ ਪਾਤਾ ਹੈ ਇਟ ਸੀਮ ਸੋ ਡਿਲੀਸ਼ੀਅਸ ਟੂ ਮੀ ਰਾਈਟ ਨਾਓ ਆਮ ਵੈਰੀ ਮਚ ਐਕਸਾਈਟਿਡ ਰਾਈਟ ਨਾਓ ਸਪਰਿੰਗ ਓਨੀਅਨ ਇਹਨੂੰ ਗਾਰਨਿਸ਼ ਲਈ ਥੋੜ੍ਹਾ ਜਿਹਾ ਪਾਤਾ ਗਿਆ ਵੈਰੀ ਨਾਈਸ ਅਤੇ ਇਹ ਸਾਡੀ ਡਿਸ਼ ਤਿਆਰ ਹੈ ਸਾਊਂਡਸ and seems very yummy to me let's see yeah can you show your hand yeah. can you show your hand let's see the magic of this hand very good ginger chili lamb sounds something unique to me and I was so excited to have this dish I need it again lekin koi gal nahi delicious I'm getting the flavor of ਇੰਡੋ ਚਾਈਨੀਜ਼ ਜਿਹੜਾ ਸਾਨੂੰ ਰਾਈਟ ਰਾਈਟ ਇੰਡੀਆ ਦੇ ਵਿੱਚ ਚਾਈਨੀਜ਼ ਰੈਸਟੋਰੈਂਟ ਦੇ ਵਿੱਚ ਜਾ ਕੇ ਉਹ ਫਲੇਵਰ ਮਿਲਦਾ ਸੀਗਾ ਰਾਈਟ ਹਾਂ ਵਾਗਮਾਲ ਫਰਾਈ ਕਰਕੇ ਪਹਿਲੇ ਇਸ ਲੈਂਬ ਚੌਕ ਨੂੰ ਜਿਹੜਾ ਫਰਾਈ ਕੀਤਾ ਗਿਆ ਸੀ ਐਂਡ ਗਾਰਲਿਕ ਦਾ ਟੇਸਟ ਜਿਹੜਾ ਹਲਕਾ ਹਲਕਾ ਜਿਹੜਾ ਜਦ ਉਹ ਟੀਥ ਦੇ ਨਾਲ ਜਦ ਮਿਕਸ ਹੁੰਦਾ ਇਟ ਗਿਵਿੰਗ ਮੀ ਅ ਵੈਰੀ ਗੁੱਡ ਰਾਈਟ ਤੁਸੀਂ ਇਹਨੂੰ ਵੈਸੇ ਤਾਂ ਜੈਸਮਿਨ ਰਾਈਸ ਨਾਲ ਖਾਇਆ ਜਾਂਦਾ ਬਟ ਫਰਾਈਡ ਰਾਈਸ ਨਾਲ ਖਾ ਸਕਦੇ ਹੋ ਨਾਨ ਨਾਲ ਵੀ ਖਾ ਸਕਦੇ ਇਹਨੂੰ ਅਤੇ ਘਰ ਵਿੱਚ ਅਗਰ ਤੁਸੀਂ ਬਣਾ ਰਹੇ ਹੋ ਘਰ ਵਿੱਚ ਤੁਸੀਂ ਪਰਾਂਠੇ ਰੋਟੀ ਨਾਲ ਵੀ ਇਹਨੂੰ ਖਾ ਸਕਦੇ ਹੋ ਚੁੱਕਾ ਜੀ ਔਸਮ ਆਪਾਂ ਮਿੰਟ ਰੈਸਟੋਰੈਂਟ ਦੇ ਵਿੱਚ ਆਈਏ ਔਰ ਦਿੱਲੀ ਵਾਲਾ ਬਟਰ ਚਿਕਨ ਨਾਲ ਟਰਾਈ ਕਰੀਏ ਔਰ ਉਹ ਵੀ ਸਿੱਕਾ ਜੀ ਦੇ ਹੱਥੋਂ ਦਾ ਹਾਂਜੀ ਜਿਹੜੀ ਸਭ ਤੋਂ ਡਿਮਾਂਡਿੰਗ ਜਿਹੜੀ ਹੈਗੀ ਹੈ ਦਿੱਲੀ ਵਾਲਾ ਬਟਰ ਚਿਕਨ ਕਿਉਂਕਿ ਖੁਦ ਆਪ ਦਿੱਲੀ ਤੋਂ ਸੰਬੰਧ ਰੱਖਦੇ ਹਨ ਸਿੱਕਾ ਜੀ ਉਹ ਵੀ ਟਰਾਈ ਕਰ ਲੈਂਦੇ ਹਾਂ ਅਸੀਂ ਮੈਂ ਕਿਹਾ ਬਟਰ ਚਿਕਨ ਤੋਂ ਪਹਿਲੇ ਤੁਹਾਨੂੰ ਛੋਲੇ ਭਟੂਰੇ ਖਵਾਉਂਦੇ ਹਾਂ ਅਤੇ ਇਹ ਮੈਂ ਨਾਨ ਜਿਹਦਾ ਬਣਾਈ ਦਾ ਉਹਦੇ ਨਾਨ ਦੇ ਚਾਰ ਪੀਸ ਕਰਕੇ ਇਹਨੂੰ ਮੈਂ ਭਟੂਰੇ ਬਣਾ ਰਿਹਾ ਇਹ ਸਾਰੇ ਭਟੂਰੇ ਫੁੱਲ ਗਏ ਸਾਡੇ ਅਤੇ ਇਹਨੂੰ ਹੁਣ ਚਨੇ ਨਾਲ ਔਰ ਜੀਰਾ ਆਲੂ ਨਾਲ ਸਰਵ ਕੀਤਾ ਜਾਏਗਾ ਅਤੇ ਸੋ ਦੇ ਨੋਟ ਓਨਲੀ ਡੂ ਕੇਟਰਿੰਗ ਦੇ ਆਲਸੋ ਬਿਲੀਵ ਇਨ ਦੀ ਅਲਾ ਕਾਰਟ ਪੀਪਲ ਕਮ ਹੇਅਰ ਦੇ ਡਾਈਨ ਇਨ ਦੇ ਰੈਸਟੋਰੈਂਟ ਐਂਡ ਦੇ ਡਿਮਾਂਡ ਵਟਐਵਰ ਯੂ ਵਾਂਟ ਇਨ ਯੂਰ ਨਾਰਥ ਇੰਡੀਅਨ ਕੁਜ਼ੀਨਸ ਸਟਾਰਟਿੰਗ ਫਰੋਮ ਦਾ ਸਟਰੀਟ ਫੂਡ ਟੂ ਦੀ ਐਕਸਕਲੂਸਿਵ ਫਾਈਵ ਸਟਾਰ ਫੂਡ ਯੂ ਕੈਨ ਸੀ ਇਟ ਔਸਮ ਔਸਮ ਸਿੱਕਾ ਜੀ ਓਕੇ ਜੀ ਅਸੀਂ ਇੱਕ ਚਨਾ ਬਣਾ ਰਹੇ ਹਾਂ ਇੱਕ ਜੀਰਾ ਆਲੂ ਬਣਾ ਰਹੇ ਹਾਂ ਅਤੇ ਚਨੇ ਸਾਡੇ ਤਿਆਰ ਕੀਤੇ ਪਏ ਹੈਗੇ ਹੈ ਇਹਦੇ ਇਹਨੂੰ ਆਪਣਾ ਅਸੀਂ ਅਸੀਂ ਜੀਰਾ ਆਲੂ ਦੇ ਵਿੱਚ ਥੋੜ੍ਹਾ ਜਿਹਾ ਜੀਰਾ ਪਾਵਾਂਗੇ ਇਹ ਆਲੂ ਸਾਡੇ ਕੱਟੇ ਪਏ ਹੈ ਇਹਨੂੰ ਆਲੂ ਨੂੰ ਇਹਦੇ ਵਿੱਚ ਥੋੜ੍ਹਾ ਜਿਹਾ ਜੀਰਾ ਜਿੱਦਾਂ ਹੀ ਸਾਡਾ ਥੋੜ੍ਹਾ ਜਿਹਾ ਬਰਾਊਨ ਹੁੰਦਾ ਇਹਨੂੰ ਆਲੂ ਨੂੰ ਜੀਰੇ ਦੇ ਵਿੱਚ ਪਾ ਦੇਵਾਂਗੇ ਔਰ ਦੂਜੀ ਤਰਫ ਸਾਡਾ ਇਹ ਚਨਾ ਵੀ ਤਿਆਰ ਹੋ ਰਿਹਾ ਜੀਰਾ ਹੁਣ ਸਾਡਾ ਬਰਾਊਨ ਹੋ ਗਿਆ
ਅਸੀਂ ਆਲੂ ਪਾ ਦਾਂਗੇ ਇਹਦੇ ਵਿੱਚ। ਵਾਓ, ਲੱਗਦਾ ਸਾਡਾ ਹੁਣ ਬਣ ਕੇ ਰੈਡੀ ਹੋ ਗਿਆ ਲਗਭਗ। ਛੋਲੇ ਸਾਡੇ ਰੈਡੀ ਹੋ ਗਏ ਸੀਗੇ ਅਤੇ ਅਸੀਂ ਛੋਲਿਆਂ ਨੂੰ ਆਪਣਾ ਕਿਉਂਕਿ ਸਰਵ ਕਰਨਾ ਹੈ ਅਤੇ ਇਹਦੇ ਸਰਵਿੰਗ ਲਈ ਅਸੀਂ ਇਹਦੇ ਛੋਲਿਆਂ ਨੂੰ ਪਾ ਦਿੱਤਾ ਗਿਆ। ਇਹਨੂੰ ਗਾਰਨਿਸ਼ ਕਰਨ ਲਈ ਜਿੱਦਾਂ ਤੁਹਾਨੂੰ ਪਹਿਲਾਂ ਦੱਸਿਆ ਸੀਗਾ ਕਿ ਥੋੜ੍ਹਾ ਜਿਹਾ ਅਦਰਕ ਅਤੇ ਥੋੜ੍ਹਾ ਜਿਹਾ ਮੂੰਗਲੀ ਜਿਹਾ ਧਨੀਆ ਅਸੀਂ ਉੱਤੇ ਪਾ ਦਿੱਤਾ। ਜੀਰਾ ਆਲੂ ਸਾਡੇ ਤਿਆਰ ਹੈ ਔਰ ਇਹਨੂੰ ਅਸੀਂ ਕਿਉਂਕਿ ਜਦ ਤੱਕ ਜੀਰਾ ਚਨੇ ਦੇ ਨਾਲ ਨਾ ਹੋਵੇ ਔਰ ਭਟੂਰਾ ਤਾਂ ਹੀ ਮਜ਼ਾ ਆਉਂਦਾ ਜਿਹੜਾ ਥੋੜ੍ਹਾ ਜਿਹਾ ਜੀਰਾ ਆਲੂ ਨਾਲ ਲੱਗਿਆ ਹੋਵੇ। ਹਾਂਜੀ, ਹੁਣ ਛੋਲੇ ਭਟੂਰੇ ਤਿਆਰ ਹੈ, ਹੁਣ ਤੁਸੀਂ ਟਰਾਈ ਕਰੋ ਇਹਨੂੰ। ਜੀ, ਹੁਣ ਟਰਾਈ ਕਰਦੇ ਹਾਂ ਛੋਲੇ ਭਟੂਰੇ। ਚਨੇ, ਜੀਰਾ ਆਲੂ, ਕੁਕੰਬਰ ਰਾਇਤਾ ਅਤੇ ਨਾਲ ਅਨੀਅਨ ਰਿੰਗਸ। ਵਾਹ, ਟੂ ਗੁੱਡ ਚਨੇ। ਲੈ ਮੀ ਟਰਾਈ ਜੀਰਾ ਆਲੂ ਵਿਦ ਚਨੇ। ਅੰਮ੍ਰਿਤਸਰ ਦੀ ਮੈਂ ਗਲੀ 'ਚ ਘੁੰਮ ਰਿਹਾ, ਘੁੰਮਦਾ ਨਿਊਯਾਰਕ ਆ ਗਿਆ। ਕਹਿਣ ਦਾ ਮਤਲਬ ਹੈ ਕਿ ਮੈਂ ਥੋੜ੍ਹੀ ਦੇਰ ਲਈ ਅੰਮ੍ਰਿਤਸਰ ਚਲਾ ਗਿਆ ਸੀਗਾ। ਸਿੱਕਾ ਜੀ, ਕਮਾਲ ਹੋ। ਮੇਰੀ ਗੱਲ ਕੀ ਹੈ ਕਿ ਮੈਨੂੰ ਮੇਰੀ ਜਦੋਂ ਮੈਂ ਦਿੱਲੀ ਵਿੱਚ ਸੀ ਨਾ ਅਤੇ ਜਦੋਂ ਸਵੇਰੇ ਸੈਰ ਕਰੀਦੀ ਸੀ, ਸੈਰ ਕਰਨ ਤੋਂ ਬਾਅਦ ਸੋਚੀਦਾ ਸੀ ਕਿ ਕਿਹੜਾ ਭਟੂਰਾ ਚਨਾ ਔਰ ਪੂੜੀ ਛੋਲੇ ਵਾਲਾ ਵਧੀਆ ਬੰਦਾ ਹੈਗਾ ਦਿੱਲੀ ਦੇ ਵਿੱਚ, ਉੱਥੇ ਜਾ ਕੇ ਖਾਈਏ। ਅਤੇ ਮੈਂ ਜਦੋਂ ਇੱਥੇ ਰੈਸਟੋਰੈਂਟ ਖੋਲ੍ਹਿਆ ਤਾਂ ਮੇਰੀ ਇਹ ਖਾਹਿਸ਼ ਸੀਗੀ ਕਿ ਯਾਰ ਮੈਂ ਆਪਣੇ ਮੈਨਿਊ 'ਚ ਛੋਲੇ ਭਟੂਰੇ ਜ਼ਰੂਰ ਰੱਖਦੇ ਹਾਂ ਤਾਂ ਕਿ ਸਾਨੂੰ ਦਿੱਲੀ ਦੀ ਯਾਦ ਆਉਂਦੀ ਰਹੇ ਅਤੇ ਅੰਮ੍ਰਿਤਸਰ ਦੀ, ਪੰਜਾਬ ਦੀ ਵੀ ਯਾਦ ਆਉਂਦੀ ਰਹੇ। ਦਿੱਲੀ ਪਹਾੜਗੰਜ ਤੁਸੀਂ ਮੈਨੂੰ ਲੈ ਗਏ। ਹਾਂਜੀ, ਔਰ ਤੁਸੀਂ ਮੈਨੂੰ ਅੰਮ੍ਰਿਤਸਰ ਦੇ ਵਿੱਚ ਦਰਬਾਰ ਸਾਹਿਬ ਦੇ ਬਾਹਰ ਜਿਹੜੀ ਸਟਰੀਟ ਹੈ, ਰਾਈਟ, ਉੱਥੇ ਲੈ ਗਏ ਅਤੇ ਮੈਂ ਦੋਨੋਂ ਜਗ੍ਹਾ ਘੁੰਮ ਕੇ ਆ ਗਿਆ। ਦੋਵਾਂ ਥਾਵਾਂ 'ਤੇ ਮੈਂ ਚੀਜ਼ਾਂ ਟਰਾਈ ਕੀਤੀਆਂ ਹੋਈਆਂ ਪਰ ਗੈਰੀ ਜੀ ਦੇ ਹੱਥ ਦਾ ਮੈਜਿਕ। ਵਾਹ ਵੀ ਵਾਹ। ਬ੍ਰੇਕ ਲਈ ਫਿਲਹਾਲ ਰੁਕ ਰਿਹਾ, ਮੈਂ ਇਹਨੂੰ ਕੰਪਲੀਟ ਕਰਨਾ ਔਰ ਲੇਜ਼ੀ ਹੋਣਾ ਕਿਉਂਕਿ ਭਟੂਰੇ ਖਾ ਕੇ ਤੁਸੀਂ ਲੇਜ਼ੀ ਹੀ ਹੋਣਾ ਹੁੰਦਾ। ਜਦ ਬ੍ਰੇਕ ਤੋਂ ਬਾਅਦ ਵਾਪਿਸ ਆਵਾਂਗਾ। ਦਿੱਲੀ ਵਾਲਾ ਬਟਰ ਚਿਕਨ ਖਾਸੀਅਤ ਮਿੰਟ ਰੈਸਟੋਰੈਂਟ ਦੀ ਔਰ ਗੈਰੀ ਸਿੱਕਾ ਜੀ ਦੀ, ਬ੍ਰੇਕ ਤੋਂ ਉਸ ਪਾਰ ਖਾਵਾਂਗੇ, ਲਵਾਂਗੇ ਸਵਾਦ ਦਿੱਲੀ ਵਾਲੇ ਬਟਰ ਚਿਕਨ ਦਾ। ਐਂਡ ਕਰ ਰਹੇ ਹਾਂ ਅੱਜ ਅਸੀਂ ਕੀ ਬਿਜ਼ਨਸ ਆਫ ਦਾ ਵੀਕ ਵਿਦ ਵਨ ਐਂਡ ਓਨਲੀ ਗੈਰੀ ਸਿੱਕਾ ਜੀ। ਮੈਂ ਕਿਹਾ ਜੀ ਚਨੇ ਭਟੂਰਿਆਂ ਦਾ ਮਜ਼ਾ ਆ ਗਿਆ। ਬ੍ਰੇਕ ਤੋਂ ਬਾਅਦ ਸਾਡੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਬਿਜ਼ਨਸ ਆਫ ਦਾ ਵੀਕ ਦੇ ਵਿੱਚ ਵਿਦ ਗੈਰੀ ਸਿੱਕਾ ਜੀ, ਓਨਰ ਆਫ ਮਿੰਟ ਰੈਸਟੋਰੈਂਟ, ਲੌਂਗ ਆਈਲੈਂਡ, ਨਿਊਯਾਰਕ। ਐਂਡ ਹੁਣ ਤਿਆਰ ਹਾਂ ਅਸੀਂ ਦਿੱਲੀ ਵਾਲਾ ਬਟਰ ਚਿਕਨ ਦੇ ਲਈ। ਅਤੇ ਸਿੱਕਾ ਜੀ, ਕੀ ਤਿਆਰੀ ਹੋ ਕੇ ਰੱਖੀ, ਕਿਹੜੇ ਕਿਹੜੇ ਇਨਗਰੀਡੀਐਂਟਸ ਦੇ? ਓਕੇ ਜੀ, ਅਸੀਂ ਜਿਹੜਾ ਦਿੱਲੀ ਸਟਾਈਲ ਬਟਰ ਚਿਕਨ ਬਣਾ ਰਹੇ ਹਾਂ, ਅਸੀਂ ਉਹਦੇ ਵਿੱਚ ਸਭ ਤੋਂ ਪਹਿਲੇ ਜਿੱਦਾਂ ਚਿਕਨ ਟਿੱਕਾ ਮਸਾਲਾ ਔਰ ਬਟਰ ਚਿਕਨ 'ਚ ਟਮੈਟੋ ਗ੍ਰੇਵੀ ਪੈਂਦੀ ਹੈ, ਓਨੀਅਨ ਗ੍ਰੇਵੀ ਪੈਂਦੀ ਹੈ। ਅਸੀਂ ਇਹਦੇ 'ਚ ਕਿਉਂਕਿ ਇਹ ਦਿੱਲੀ ਸਟਾਈਲ ਬਣਾ ਰਹੇ ਹਾਂ ਅਤੇ ਅਸੀਂ ਇਹਦੇ 'ਚ ਟਮਾਟਰ ਓਨੀਅਨ ਮਸਾਲਾ ਵੀ ਵਿੱਚ ਪਾਵਾਂਗੇ ਥੋੜ੍ਹਾ ਜਿਹਾ, ਨਾਲ ਇਹਦੇ ਕੌਰਮਾ ਸੌਸ ਹੈ। ਕੌਰਮਾ ਸੌਸ ਤੋਂ ਬਾਅਦ ਸਾਡੇ ਕੋਲ ਇਹ ਕਿਚਨ ਕਿੰਗ ਹੈ ਅਤੇ ਬਟਰ ਚਿਕਨ ਮਸਾਲਾ, ਸੋ ਲਿਟਲ ਬਿਟ ਹਲਦੀ ਹੈ ਅਤੇ ਮਿਰਚ ਹੈ, ਆਪਣਾ ਗਾਰਲਿਕ ਐਂਡ ਜਿੰਜਰ ਐਂਡ ਕਰੀਮ ਫਾਈਨਲੀ। ਸੋ ਐਂਡ ਵੀ ਵਿਲ ਗਾਰਨਿਸ਼ ਵਿਦ ਸੈਲੈਂਟਰੋ ਐਂਡ ਇਹਦੇ ਨਾਲ ਗਾਰਨਿਸ਼ ਕਰਾਂਗੇ। ਸਿੱਕਾ ਜੀ, ਹਜੇ ਤਾਂ ਮੈਨੂੰ ਇਨਗਰੀਡੀਐਂਟਸ ਦੇਖ ਕੇ ਮੂੰਹ 'ਚ ਪਾਣੀ ਆ ਰਿਹਾ ਔਰ ਮੈਨੂੰ ਲੱਗਦਾ ਕਿ ਜਦ ਤੁਸੀਂ ਬਣਾਓਗੇ ਤਾਂ ਵਾਕਈ ਜਿਵੇਂ ਚਨੇ ਭਟੂਰੇ ਸੀਗੇ, ਜਿਵੇਂ ਤੁਹਾਡੇ ਗਾਰਲਿਕ ਲੈਂਬ ਸੀਗੇ, ਮੈਨੂੰ ਲੱਗਦਾ ਉਸ ਤੋਂ ਵੀ ਵਧੀਆ ਬਟਰ ਚਿਕਨ ਹੋਣ ਵਾਲਾ। ਆਈ ਐਮ ਐਕਸਾਈਟਡ। ਲਓ ਜੀ, ਸੋ ਮਸਾਲਿਆਂ ਦੇ ਨਾਲ ਜੋ ਅਸਲੀ ਚੀਜ਼ ਪੈਣੀ ਹੈ ਬਟਰ ਚਿਕਨ ਦੇ ਵਿੱਚ, ਚਿਕਨ ਵਿਦ ਬੋਨ ਅਸੀਂ ਚਿਕਨ ਲੈ ਲਿਆ ਇਹਦੇ। ਇਹਨੂੰ ਪਹਿਲੇ ਅਸੀਂ ਜਿੱਦਾਂ ਤੰਦੂਰੀ ਚਿਕਨ ਨੂੰ ਅਸੀਂ ਗ੍ਰਿਲ ਕਰਦੇ ਹਾਂ, ਉਹਨੂੰ ਗ੍ਰਿਲ ਕੀਤਾ। ਤੁਸੀਂ ਅਗਰ ਘਰ 'ਚ ਅਗਰ ਇਹਨੂੰ ਬਣਾ ਰਹੇ ਹੋ ਤਾਂ ਤੁਸੀਂ ਇਹਨੂੰ ਓਵਨ ਦੇ ਵਿੱਚ ਵੀ ਇਹਨੂੰ ਬਣਾ ਸਕਦੇ ਹੋ ਤੰਦੂਰੀ ਚਿਕਨ ਨੂੰ। ਅਤੇ ਇਹਨੂੰ ਹੁਣ ਅਸੀਂ ਆਲਰੇਡੀ ਹਾਫ ਡਾਊਨ ਕਰ ਲਿਆ ਹੋਇਆ ਅਤੇ ਇਹ ਹੁਣ ਅਸੀਂ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲੇ ਬਟਰ ਚਿਕਨ ਬਣਾਉਣ ਤੋਂ, ਲੈਟ ਮੀ ਟੇਕ ਯੂ ਟੂ ਦੀ ਭੰਡਾਰਾ ਰੋਡ ਆਫ ਦਿੱਲੀ, ਰਾਈਟ, ਦਿੱਲੀ ਵਾਲਾ ਬਟਰ ਚਿਕਨ। ਯੈਸ, ਸੋ ਅਸੀਂ ਬਟਰ ਦੇ ਚਿਕਨ ਦੇ ਵਿੱਚ ਸਭ ਤੋਂ ਪਹਿਲੇ ਬਟਰ ਪਾ ਰਹੇ ਹਾਂ ਕਿਉਂਕਿ ਬਟਰ ਤੋਂ ਬਗੈਰ ਬਟਰ ਚਿਕਨ ਬਣੇਗਾ ਨਹੀਂ।
ਤੋਂ ਇਹਦੇ 'ਚ ਸਭ ਤੋਂ ਪਹਿਲੇ ਅਸੀਂ ਬਟਰ ਚਿਕਨ ਪਾਇਆ ਹੈ। ਬਟਰ ਚਿਕਨ ਬਣਾਉਣ ਲਈ ਸਭ ਤੋਂ ਪਹਿਲੇ ਅਸੀਂ ਇਹਦੇ 'ਚ ਗਾਰਲਿਕ ਪਾ ਰਹੇ ਹਾਂ ਕਿਉਂਕਿ ਗਾਰਲਿਕ ਨਾਲ ਇਹਦਾ ਫਰੈਸ਼ਨੈਸ ਆਏਗੀ ਫਲੇਵਰ ਦੀ, ਗਾਰਲਿਕ ਪਾਉਣਾ ਬੜਾ ਜ਼ਰੂਰੀ ਹੈ। ਅਤੇ ਮੇਕ ਸ਼ੋਰ ਕਰੋ, ਮੈਂ ਦੇਖਿਆ ਕਈ ਜਗ੍ਹਾ ਜਦੋਂ ਗਾਰਲਿਕ ਪਾਉਂਦੇ ਆ ਤੁਸੀਂ ਕੋਈ ਸਬਜ਼ੀ ਖਾ ਰਹੇ ਹੋ ਉਹਦੇ 'ਚ ਗਾਰਲਿਕ ਦੀ ਸਮੈਲ ਆਉਂਦੀ ਹੈ, ਇਹਦਾ ਗਾਰਲਿਕ ਦਾ ਲਿਟਲ ਬਰਾਊਨ ਹੋਣਾ ਮਸਟ ਹੈਗਾ। ਅਗਰ ਤੁਸੀਂ ਇਹਨੂੰ ਇੱਦਾਂ ਖਾਲੀ ਕੱਚੇ ਵਿੱਚ ਤੁਸੀਂ ਇਹਨੂੰ ਮਸਾਲੇ ਪਾ ਦੋਗੇ ਤਾਂ ਡੈਫੀਨੇਟਲੀ ਗਾਰਲਿਕ ਦੀ ਸਮੈਲ ਆਏਗੀ। ਇਹ ਇੱਕ ਇਹਨੂੰ ਜਦ ਤੱਕ ਅਸੀਂ ਬਰਾਊਨ ਨਹੀਂ ਕਰ ਲੈਂਦੇ ਥੋੜ੍ਹਾ ਜਿਹਾ ਇਹਨੂੰ ਇਹਦੇ 'ਚ ਅਸੀਂ ਅੱਗੇ ਨਹੀਂ ਚੱਲਾਂਗੇ। ਯੂਅਰ ਰਾਈਟ, ਆਈ ਐਮ ਗੈਟਿੰਗ ਦੀ ਅਰੋਮਾ ਆਫ ਗਾਰਲਿਕ। ਰਾਈਟ, ਅਤੇ ਹੁਣ ਗਾਰਲਿਕ ਤੋਂ ਬਾਅਦ ਅਸੀਂ ਕੀ ਪਾਵਾਂਗੇ? ਇਸ ਜਿਹੜਾ ਇਹਨੂੰ ਬਰਾਊਨ ਹੋਣ ਤੱਕ ਅਸੀਂ ਇਹਦੀ ਵੇਟ ਕਰਾਂਗੇ, ਦੈਨ ਅਸੀਂ ਇਹਦੀ ਇਨਗਰੀਡੀਅੰਟਸ ਡਿਫਰੈਂਟ ਇਨਗਰੀਡੀਅੰਟਸ। ਵੱਖ ਵੱਖ ਜਗ੍ਹਾ 'ਤੇ ਜਿਹੜਾ ਦਿੱਲੀ ਦੇ ਵਿੱਚ ਬਟਰ ਚਿਕਨ ਮਿਲਦਾ, ਪਹਾੜਗੰਜ ਚਲੇ ਜਾਈਏ ਅਸੀਂ, ਭੰਡਾਰਾ ਰੋਡ ਚਲੇ ਜਾਈਏ, ਅਗਰ ਅਸੀਂ ਵੈਸਟ ਦਿੱਲੀ ਆ ਜਾਈਏ ਤਾਂ ਰਾਜੌਰੀ ਗਾਰਡਨ, ਤਿਲਕ ਨਗਰ, ਉਹ ਮੈਨੂੰ ਮਨਜੀਤ ਚਿਕਨ ਯਾਦ ਆਉਂਦਾ ਅਗਰ ਤੁਸੀਂ ਕਦੀ ਗਏ ਹੋ ਉਸ ਪਾਸੇ ਤਾਂ। ਫਿਰ ਹੈਵਮੋਰ, ਗੁਲਾਟੀ, ਪਿੰਡੀ, ਕਾਫੀ ਸਾਰੇ ਨਾਮ ਨੇ, ਲੇਕਿਨ ਉਹਨਾਂ ਦੇ ਕੋਲ ਜਾਣ ਦੀ ਹੁਣ ਦਿੱਲੀ ਲੋੜ ਨਹੀਂ, ਦਿੱਲੀ ਤੁਹਾਡਾ ਇੱਥੇ ਬਣਾਤਾ ਅਸੀਂ ਸਿੱਕਾ ਜੀ ਦੇ ਕੋਲ ਲੌਂਗ ਆਈਲੈਂਡ ਦੇ ਵਿੱਚ। ਇਹ ਦੇਖੋ ਹੁਣ ਇਹਦਾ ਕਲਰ ਚੇਂਜ ਹੋ ਗਿਆ, ਹੁਣ ਇਹਦੇ ਵਿੱਚ ਅਸੀਂ ਇਹ ਟਮੈਟੋ ਗ੍ਰੇਵੀ ਪਾ ਰਹੇ ਹਾਂ। ਪਹਿਲੇ ਤਿਆਰ ਕੀਤੀ ਗਈ ਹੈ ਟਮਾਟੋ ਗ੍ਰੇਵੀ, ਅਸੀਂ 4 ਚਮਚ ਪਾਏ ਹੈ ਇਹਦੇ 'ਚ। 1 ਚਮਚ ਅਸੀਂ ਪਾਵਾਂਗੇ ਓਨੀਅਨ ਅਤੇ 1 ਚਮਚ ਪਾਵਾਂਗੇ ਓਨੀਅਨ ਟਮੈਟੋ ਮਸਾਲਾ। ਔਰ ਇਹਨੂੰ ਜਿਹੜੀ ਮਸਾਲੇ ਨੇ ਆਲਰੇਡੀ ਤੁਸੀਂ ਪ੍ਰਿਪੇਅਰ ਕਰਕੇ ਰੱਖੇ? ਹਾਂਜੀ, ਮਸਾਲੇ ਕਿਉਂਕਿ ਮਾਸ ਕੁਕਿੰਗ ਦੇ ਵਿੱਚ ਅਗਰ ਮਸਾਲੇ ਪਹਿਲੇ ਤਿਆਰ ਨਾ ਹੋਣ ਤਾਂ ਇਟ ਟੇਕਸ ਟਾਈਮ ਟੂ ਮੇਕ ਇਟ, ਸੋ ਪਹਿਲੇ ਤੋਂ ਇਸ ਤਿਆਰ ਕਰਕੇ ਰੱਖਦੇ ਹਾਂ। ਹੁਣ ਇਹਦੇ ਵਿੱਚ ਹੁਣ ਮਸਾਲੇ ਪਾਵਾਂਗੇ। ਮਸਾਲੇ ਸਭ ਤੋਂ ਪਹਿਲੇ ਵੀ ਆਰ ਹੈਵਿੰਗ ਲਿਟਲ ਬਿਟ ਹਾਫ ਸਪੂਨ ਆਫ ਕਿਚਨ ਕਿੰਗ ਐਂਡ ਦਿਸ ਇਜ਼ ਅ ਬਟਰ ਚਿਕਨ ਮਸਾਲਾ। ਦਿਸ ਇਜ਼ ਦੀ ਆਈ ਥਿੰਕ ਦੀ ਮੈਜਿਕ ਆਫ ਦਿਸ ਬਟਰ ਚਿਕਨ। ਰਾਈਟ, ਸੋ ਇਹ ਬਟਰ ਚਿਕਨ ਮਸਾਲਾ ਅਸੀਂ ਖੁਦ ਆਪਣੇ ਇੱਥੇ ਖੁਦ ਬਣਾਉਂਦੇ ਹਾਂ। ਅਸੀਂ ਆਲਮੋਸਟ 1 ਚਮਚ ਪਾਇਆ ਇਹਦੇ 'ਚ, ਉਸ ਤੋਂ ਬਾਅਦ ਅਸੀਂ ਥੋੜ੍ਹੀ ਜਿਹੀ ਇਹਦੇ 'ਚ ਹਲਦੀ ਪਾਵਾਂਗੇ ਟੂ ਮੇਕ ਇਟ ਲਿਟਲ ਬਿਟ ਕਲਰਫੁਲ ਐਂਡ ਸਵਾਦ ਦੇ ਹਿਸਾਬ ਨਾਲ ਅਸੀਂ ਇਹਦੇ 'ਚ ਥੋੜ੍ਹਾ ਜਿਹਾ ਮਿਰਚ ਪਾਈ ਕਿਉਂਕਿ ਦਿੱਲੀ ਦੇ ਵਿੱਚ ਥੋੜ੍ਹੀ ਜਿਹੀ ਸਪਾਈਸੀ ਖਾਂਦੇ ਅਤੇ ਅਸੀਂ ਮਿਰਚ ਉਸ ਹਿਸਾਬ ਨਾਲ ਪਾਤੀ ਹੈ। ਰਾਈਟ, ਅਤੇ ਇਹਦੇ 'ਚ ਅਸੀਂ ਪਾਵਾਂਗੇ ਹੁਣ ਇਹ ਕੌਰਮਾ ਸੌਸ। ਇਹ ਕੌਰਮਾ ਸੌਸ ਸਾਡੀ ਪਹਿਲੇ ਤੋਂ ਤਿਆਰ ਸੀਗੀ, ਇਹ ਅਸੀਂ ਪਾਤੀ ਹੈ। ਇਸ ਤੋਂ ਬਾਅਦ ਥੋੜ੍ਹਾ ਜਿਹਾ ਮਾਮੂਲੀ ਜਿਹਾ ਕਿਉਂਕਿ ਮਸਾਲੇ ਵਿੱਚ ਥੋੜ੍ਹਾ ਜਿਹਾ ਨਮਕ ਹੁੰਦਾ ਅਤੇ ਇਹ ਅਸੀਂ ਨਮਕ ਥੋੜ੍ਹਾ ਜਿਹਾ ਮਾਮੂਲੀ ਜਿਹਾ ਪਾਇਆ, ਜ਼ਿਆਦਾ ਨਹੀਂ ਪਾਇਆ ਤਾਂ ਕਿ ਆਪਣਾ। ਹਾਂਜੀ, ਕੌਰਮਾ ਸੌਸ ਜਿਹੜੀ ਹੈ ਮਗਜ਼ ਐਂਡ ਕਾਜੂ ਦੇ ਪੇਸਟ ਨਾਲ ਬਣਦੀ ਹੈ। ਹੁਣ ਅਸੀਂ ਜਿਹੜਾ ਇਹ ਤੰਦੂਰੀ ਚਿਕਨ ਅਸੀਂ ਜਿਹੜਾ ਬਣਾਇਆ ਹੋਇਆ ਸੀ ਤੇਰਾ ਤਿਆਰ ਸੀਗਾ, ਆਲਰੇਡੀ ਹਾਫ ਡਾਊਨ ਕੀਤਾ ਆ, ਇਹਨੂੰ ਅਸੀਂ ਬਟਰ ਚਿਕਨ ਦੇ ਗ੍ਰੇਵੀ ਦੇ ਵਿੱਚ ਪਾ ਦਾਂਗੇ। ਮਾਮੂਲੀ ਜਿਹੀ ਕਰੀਮ ਇਹਦੇ 'ਚ ਪਾਉਣੀ ਹੈ ਤਾਂ ਕਿ ਬਟਰ ਚਿਕਨ ਦੇ ਵਿੱਚ ਜਦ ਤੱਕ ਕਰੀਮ ਨਹੀਂ ਹੋਏਗੀ ਤਾਂ ਤੱਕ ਇਹਦਾ ਸਵਾਦ ਉਹ ਵਾਲਾ ਆ ਨਹੀਂ ਸਕਦਾ ਜੋ ਚਾਹੀਦਾ। ਲੇਕਿਨ ਜਿੱਦਾਂ ਅਸੀਂ ਚਿਕਨ ਟਿੱਕਾ ਮਸਾਲਾ ਬਣਾਉਂਦੇ ਹਾਂ ਉਹਦੇ 'ਚ ਥੋੜ੍ਹਾ ਕਰੀਮ ਜ਼ਿਆਦਾ ਪਾਉਂਦੇ ਹਾਂ, ਲੇਕਿਨ ਇਹ ਦਿੱਲੀ ਸਟਾਈਲ ਬਟਰ ਚਿਕਨ ਜਿਹੜਾ ਬਣਾ ਰਹੇ ਹਾਂ ਇਹ ਸਾਨੂੰ ਧਿਆਨ ਰੱਖਣਾ ਕਿ ਕਰੀਮ ਜਿਹੜੀ ਹੈ ਬਹੁਤ ਜ਼ਿਆਦਾ ਨਹੀਂ ਪਾਉਣੀ ਤਾਂ ਕਿ ਇੱਦਾਂ ਮਿੱਠੇ 'ਚ ਨਾ ਚਲੇ ਜਾਏ। ਮੈਨੂੰ ਕਲਰ ਤੋਂ ਹੀ ਦਿਖ ਰਿਹਾ ਕਿ ਦਿਸ ਇਜ਼ ਦਿੱਲੀ ਸਟਾਈਲ ਬਟਰ ਚਿਕਨ ਐਂਡ ਆਮ ਐਕਸਾਈਟਡ। ਇਹ ਹੁਣ ਸਾਡਾ ਬਟਰ ਚਿਕਨ ਬਿਲਕੁਲ ਦਿੱਲੀ ਸਟਾਈਲ ਤਿਆਰ ਹੋ ਕੇ ਬਣ ਗਿਆ। ਇਹਨੂੰ ਹੁਣ ਅਸੀਂ ਇਹ ਸਾਡਾ ਪਹਿਲੇ ਲੱਛਾ ਪਰਾਂਠਾ ਤਿਆਰ ਕੀਤਾ ਇਹਦੇ ਨਾਲ ਔਰ ਰਾਈਸ ਵੀ ਤਿਆਰ ਕੀਤੇ ਹੈ, ਇਹਨੂੰ ਬਟਰ ਚਿਕਨ ਨੂੰ ਅਸੀਂ ਇਹਦੇ 'ਚ ਪਾਵਾਂਗੇ ਹੁਣ। ਇਹ ਥੋੜ੍ਹਾ ਜਿਹਾ ਇਹਨੂੰ ਗਾਰਿਸ਼ ਕਰਾਂਗੇ ਹੁਣ, ਇਹ ਮਾਮੂਲੀ ਜਿਹਾ ਕਰੀਮ ਪਾਤਾ ਇਹਦੇ 'ਚ ਅਤੇ ਇਹ ਥੋੜ੍ਹੀ ਜਿਹੀ ਕਸਤੂਰੀ ਮੇਥੀ ਗਾਰਨਿਸ਼ ਕਰਨ ਲਈ, ਇਹ ਥੋੜ੍ਹਾ ਜਿਹਾ ਜੂਲੀਅਨ ਕਟਿੰਗ ਜਿੰਜਰ ਪਾਤਾ ਮੈਂ ਅਤੇ ਰਿੰਗਸ ਆਫ ਓਨੀਅਨ ਥੋੜ੍ਹੇ ਜਿਹੇ ਨਾਲ, ਇਹ ਗਾਰਨਿਸ਼ ਕਰਨ ਲਈ ਥੋੜ੍ਹਾ ਸਿਲੈਂਟਰੋ ਐਂਡ ਗ੍ਰੀਨ ਚਿੱਲੀ ਵਿਦ ਟਮੈਟੋ ਐਂਡ ਲੈਮਨ ਔਨ ਦਾ ਸਾਈਡ। ਕਿਆ ਬਾਤ ਹੈ, ਕਿਆ ਬਾਤ ਹੈ! ਲਓ ਜੀ, ਤਿਆਰ ਹੈ ਡਿਸ਼ ਵੰਡਰਫੁਲ, ਦਿੱਲੀ ਵਾਲਾ ਬਟਰ ਚਿਕਨ ਵਿਦ ਪਲੇਨ ਰਾਈਸ, ਕੋਰੀਐਂਡਰ ਔਨ ਦਾ ਟੌਪ ਐਜ਼ ਅ ਗਾਰਨਿਸ਼ਡ ਵਿਦ ਖਸਤਾ ਲੱਛਾ ਪਰੌਂਠਾ, ਸਰਵਿੰਗ ਵਿਦ ਦ ਮੈਜਿਕ ਬਾਏ ਵਨ ਐਂਡ ਓਨਲੀ ਗੈਰੀ ਸਿੱਕਾ ਜੀ।
चलो जी बटर चिकन दिल्ली वाला रेडी है टेबल पर असी बैठ चुके हैं आके और जिवें असी गैरी सिक्का जी बारे तुहानू दस रहे हैं लेकिन असी कहने हैं कि एवरी सक्सैसफुल मैन देर इज अ वूमेन बिहाइंड हिज सक्सैसफुल स्टोरी आई डू हैव बबली सिक्का जी विद मी ऑन द टेबल एंड वी बोथ ऑल ऑफ अस विल हैव दिल्ली वाला बटर चिकन एंड बबली जी जिवें मैं कह सका कि काफ़ी कम्यूनिटी के विचरते हैं और हमेशा किसी ने भी इन टर्म्स ऑफ हॉस्पिटैलिटी की लोड़ होती है तो हर कोई लौंग गार्डन के बबली सिक्का जी कॉल करता है और कहता है कि बबली जी असी आ रहे हैं तो सिक्का जी साड़ी जी सिफारिश ला देना तो सिक्का जी भी जी सिफारिश है पूरी बबली जी की सुनते हैं की कहना चाहोगे बबली जी बारे तुसी भी थोड़े विचार रख दो जिस बंदे नू टेस्ट का पता होए ओ नैचुरली ओनू पता होंदा है कि किस तरह का टेस्ट हर टैक्सचर दे विच डिफरेंट डिफरेंट सो बबली जी नू बहुत अच्छा ज्ञान है इस बारे कई आइटम मैं इन्हां कोल भी सीखी हैं जिहड़े कि मतलब काफ़ी सिरे तो सो शी ऑलवेज गाइड मी प्रॉपर वे और जो मैं कोई गलत चीज़ बनाना तो मैं पॉइंट आउट भी करती है कि हाँ भी तो डेफिनेटली बड़ा साथ है मेरे नाल तो शी इज़ ऑलवेज विद मी फॉर किसी भी अचीवमेंट दे विच शी इज़ ऑलवेज देयर ऑफकोर्स तो जी अचीवमेंट है बिना वाइफ तो वो हो नहीं सकती लाइफ पार्टनर तो हो नहीं सकती तो हूँ जिमें कि असं तुम्हें दस रहे हैं कि बिजनेस ऑफ द वीक दे विच ए गैरी सिक्का जी की सक्सैस स्टोरी का राज है यह जो बिजनेस है हॉस्पिटैलिटी है आसान बिजनेस नहीं है मैं पता है ਤੁਸੀਂ ਵੀ ਅਗਰ ਇਹ ਬਿਜ਼ਨਸ ਕਰਦੇ ਹੋ ਜਾਂ ਫਿਰ ਇਸ ਬਿਜ਼ਨਸ ਦੇ ਬਾਰੇ ਤੁਹਾਨੂੰ ਪਤਾ ਹੈ ਤਾਂ ਤੁਹਾਨੂੰ ਇੱਥੇ ਖੁਦ ਧਿਆਨ ਦੇਣ ਦੀ ਲੋੜ ਹੁੰਦੀ ਹੈ ਅਤੇ 32 ਸਾਲਾਂ ਤੋਂ ਐਕਸਪਰਟੀਜ਼ ਹੈਗੀ ਹੈ ਖੁਦ ਆਪ ਗੈਰੀ ਜੀ ਦੀ ਕਿ ਜੋ ਕਿ ਹਰ ਇੱਕ ਗੱਲ ਦੇ ਉੱਤੇ ਨਜ਼ਰ ਰੱਖਦੇ ਹਨ ਅੱਜ ਉਹ ਪੂਰੇ ਅਮੈਰੀਕਾ ਦੇ ਵਿੱਚ ਜਾ ਕੇ ਵੱਖ ਵੱਖ ਸ਼ਹਿਰਾਂ ਦੇ ਵਿੱਚ ਕੇਟਰਿੰਗ ਕਰਦੇ ਹਨ ਤਾਂ ਇਹੀ ਰਾਜ਼ ਹੈਗਾ ਕਿ 32 ਸਾਲਾਂ ਦੇ ਵਿੱਚ ਉਹਨਾਂ ਨੇ ਹਰ ਗੱਲ ਨੂੰ ਸਮਝਿਆ ਅਤੇ ਹਰ ਚੀਜ਼ ਨੂੰ ਆਪਣੇ ਹੱਥਾਂ ਦੇ ਵਿੱਚ ਕੰਟਰੋਲ ਕਰਕੇ ਰੱਖਿਆ ਜਿਸ ਕਰਕੇ ਅੱਜ ਇਹ ਸਕਸੈਸ ਹੋਏ ਹਨ ਲੇਕਿਨ ਮੈਂ ਹੁਣ ਰੁਕ ਨਹੀਂ ਪਾ ਰਿਹਾ ਟੂ ਟਰਾਈ ਦਿਸ ਦਿੱਲੀ ਵਾਲਾ ਬਟਰ ਚਿਕਨ ਆਈ ਹੈਵ ਅ ਖਸਤਾ ਲੱਛਾ ਪਰਾਂਠਾ ਐਂਡ ਆਈ ਡੂ ਹੈਵ ਗ੍ਰੇਵੀ ਔਨ ਮਾਈ ਪਲੇਟ ਆਈ ਵਿਲ ਟਰਾਈ ਦਿਸ ਖਸਤਾ ਲੱਛਾ ਪਰਾਂਠਾ ਆਫ ਕੋਰਸ ਐਂਡ ਤੁਸੀਂ ਵੀ ਜ਼ਰੂਰ ਲਓ ਅਤੇ ਟੇਸਟ ਕਰਕੇ ਅਸੀਂ ਦੇਖਦੇ ਹਾਂ ਲਓ ਜੀ ਤੋੜਨ 'ਚ ਹੀ ਮਜ਼ਾ ਆ ਰਿਹਾ ਆਪਣੇ ਆਪ 'ਚ ਹੀ ਇੰਨਾ ਕਿ ਖਾ ਕੇ ਤਾਂ ਮੈਨੂੰ ਲੱਗਦਾ ਹੋਰ ਸਵਾਦ ਆ ਜਾਣਾ ਸੋ ਯੂ ਕੈਨ ਆਲਸੋ ਹੈਵ ਦਿਸ ਦਿੱਲੀ ਵਾਲਾ ਬਟਰ ਚਿਕਨ ਵਿਦ ਯੂ ਨੋ ਰਾਈਸ ਬਟ ਲੈਟ ਮੀ ਟਰਾਈ ਦਿਸ ਗ੍ਰੇਵੀ ਅਤੇ ਤੁਸੀਂ ਆਪਣੇ ਸ਼ਹਿਰ ਦੇ ਵਿੱਚ ਸਾਨੂੰ ਬੁਲਾਉਣਾ ਚਾਹੁੰਦੇ ਹੋ ਅਸੀਂ ਵੀ ਆਵਾਂਗੇ ਬਿਜ਼ਨਸ ਆਫ ਦਾ ਵੀਕ ਕਰਾਉਣਾ ਚਾਹੁੰਦੇ ਹੋ ਜ਼ਰੂਰ ਆਵਾਂਗੇ ਲੇਕਿਨ ਅੱਜ ਬਿਜ਼ਨਸ ਆਫ ਦਾ ਵੀਕ ਦੇ ਵਿੱਚ ਦਿੱਲੀ ਵਾਲਾ ਬਟਰ ਚਿਕਨ ਖਾ ਕੇ ਮਜ਼ਾ ਆ ਗਿਆ ਆਈ ਐਮ ਗੈਟਿੰਗ ਐਵਰੀਥਿੰਗ ਹਰ ਇਨਗਰੀਡੀਅੰਟ ਦਾ ਟੇਸਟ ਮੈਨੂੰ ਆ ਰਿਹਾ ਜਿਹੜਾ ਤੁਸੀਂ ਪਾਇਆ ਸੀਗਾ ਸਾਡੀ ਖੁਸ਼ਕਿਸਮਤੀ ਹੈ ਕਿ ਤੁਸੀਂ ਸਾਡੇ ਮਿੰਟ 'ਚ ਆਏ ਅੱਜ ਅਤੇ ਤੁਹਾਡੇ ਜਿਹੜੇ ਤੁਹਾਡੇ ਮਾਧਿਅਮ ਤੋਂ ਜਿਹੜੇ ਤੁਹਾਡੇ ਦਰਸ਼ਕਗਣ ਹੈਗੇ ਹੈ ਸਭ ਨੂੰ ਕਹਾਂਗਾ ਕਿ ਆਓ ਕਦੀ ਅਗਰ ਨਹੀਂ ਆਏ ਤਾਂ ਅਤੇ ਤੁਹਾਡੇ ਟੇਸਟ ਦਾ ਜਿਸ ਹਿਸਾਬ ਦਾ ਤੁਹਾਡਾ ਟੇਸਟ ਤੁਸੀਂ ਚਾਹੁੰਦੇ ਹੋ ਤੁਹਾਡੀ ਕੇਟਰਿੰਗ ਦੇ ਵਿੱਚ ਜਾਂ ਕਿਧਰੇ ਵੀ ਅਸੀਂ ਵੱਧ ਚੜ੍ਹ ਕੇ ਹਿੱਸਾ ਲੈ ਕੇ ਉਹਨੂੰ ਸਫਲ ਬਣਾਉਣ ਦੀ ਪੂਰੀ ਜੋੜ ਤੋੜ ਕੋਸ਼ਿਸ਼ ਕਰਾਂਗੇ ਅਤੇ ਮੈਂ ਬਹੁਤ ਬਹੁਤ ਧੰਨਵਾਦ ਹਾਂ ਤੁਹਾਡਾ ਕਿ ਤੁਸੀਂ ਆਪਣੀ ਟੀਮ ਨਾਲ ਜਿੱਥੇ ਆਏ ਔਰ ਉਮੀਦ ਕਰਦੇ ਹਾਂ ਕਿ ਸਾਡੇ ਆਉਣ ਵਾਲੇ ਫਿਊਚਰ ਦੇ ਵਿੱਚ ਵੀ ਸਾਡੇ ਨਾਲ ਇੱਦਾਂ ਹੀ ਤੁਸੀਂ ਆਓਗੇ ਔਰ ਸਾਡੇ ਨਵੇਂ ਡਿਫਰੈਂਟ ਡਿਫਰੈਂਟ ਚੀਜ਼ਾਂ ਦਾ ਟਰਾਈ ਕਰੋਗੇ ਨੈਕਸਟ ਟਾਈਮ ਤੁਹਾਨੂੰ ਹੋਰ ਡਿਫਰੈਂਟ ਫਿਊਜ਼ਨ ਆਈਟਮ ਅਸੀਂ ਖਵਾਵਾਂਗੇ ਜਿਹੜੀ ਕਿ ਅੱਜ ਨਹੀਂ ਕਰ ਤੁਹਾਡੇ ਸਮੇਂ ਘੱਟ ਖੋਣ ਕਰਕੇ ਨਹੀਂ ਖਵਾ ਪਾਏ ਅਤੇ ਮੈਂ ਚਾਹਾਂਗਾ ਕਿ ਜਿਹੜੀ ਮਿੰਟ ਕੇਟਰਿੰਗ ਜਾਂ ਮਿੰਟ ਰੈਸਟੋਰੈਂਟ ਦੀ ਫਿਊਜ਼ਨ ਆਈਟਮਸ ਹੈਗੀਆਂ ਜਿਹੜੇ ਕਿ ਤੁਸੀਂ ਨਹੀਂ ਕਿਸੇ ਹੋਰ ਅਵੇਲੇਬਲ ਹੋਣਗੀਆਂ ਉਹ ਤੁਹਾਨੂੰ ਅਸੀਂ ਅਗਲੀ ਵਾਰ ਐਂਡ ਖਾਸ ਤੌਰ ਦੇ ਉੱਤੇ ਕੇਟਰਿੰਗ ਦੀ ਸਾਨੂੰ ਲੋੜ ਪੈਂਦੀ ਹੈ ਅਤੇ ਤੁਸੀਂ ਈਸਟ ਕੋਸਟ ਜਾਂ ਵੈਸਟ ਕੋਸਟ ਦੇ ਕਿਸੇ ਵੀ ਏਰੀਆ ਦੇ ਵਿੱਚ ਕਿਉਂਕਿ ਆਲ ਓਵਰ ਨੇਸ਼ਨ ਨੇ ਜਾਂਦੇ ਹਨ ਕੇਟਰਿੰਗ ਕਰਨ ਇਹਨਾਂ ਦੇ ਕੋਲ ਖੁਦ ਆਪ ਮੋਬਾਈਲ ਕਿਚਨ ਹੈਗੀ ਹੈ ਜੇ ਤੱਕ ਤੁਹਾਡੇ ਕੋਲ ਕਿਚਨ ਅਵੇਲੇਬਲ ਨਹੀਂ ਹੈਗੀ ਸੋ ਹੀ ਕੈਨ ਡੂ ਅ ਸੈਟੇਲਾਈਟ ਕਿਚਨ ਦੇਅਰ ਔਨ ਦਾ ਲੋਕੇਸ਼ਨ ਐਂਡ ਹੀ ਕੈਨ ਕਮ ਟੂ ਯੂਅਰ ਸਟੇਟ ਜਿਹੜਾ ਨੰਬਰ ਟੀ ਵੀ ਸਕਰੀਨ ਦੇ ਉੱਤੇ ਚੱਲ ਰਿਹਾ ਇਹ ਸਿੱਕਾ ਜੀ ਦਾ ਨੰਬਰ ਹੈ ਇਸ ਨੰਬਰ ਦੇ ਉੱਤੇ ਹੁਣੇ ਹੀ ਤੁਸੀਂ ਕਾਲ ਕਰੋ ਸਿੱਕਾ ਜੀ ਦੇ ਨਾਲ ਅਪਾਇੰਟਮੈਂਟ ਫਿਕਸ ਕਰੋ ਔਰ ਤੁਸੀਂ ਆ ਕੇ ਆਊਟਡੋਰ ਕੈਟਰਿੰਗ ਦੇ ਬਾਰੇ ਇਨਕੁਆਇਰੀ ਵੀ ਕਰ ਸਕਦੇ ਹੋ ਜਾਂ ਫਿਰ ਕਾਲ ਕਰਕੇ ਤੁਸੀਂ ਆਪਣੇ ਘਰ ਦੇ ਵਿੱਚ ਜਾਂ ਫਿਰ ਕਿਸੇ ਵੀ ਥਾਂ ਦੇ ਉੱਤੇ ਹੀ ਗੋ ਟੂ ਐਵਰੀ ਪਲੇਸ ਯੂ ਨੇਮ ਦਾ ਪਲੇਸ ਹੀ ਇਜ਼ ਦੇਅਰ ਭਾਵੇਂ ਉਹ ਤੁਸੀਂ ਕੋਈ ਲੋਕੇਸ਼ਨ ਬੁੱਕ ਕੀਤੀ ਹੈ ਕੋਈ ਹੋਟਲ ਬੁੱਕ ਕੀਤਾ ਹੀ ਕੈਨ ਕਮ ਟੂ ਯੂ ਐਂਡ ਆਈ ਕੈਨ ਗਿਵ ਯੂ ਦੀ ਗੁੱਡ ਕੇਟਰਿੰਗ ਸਰਵਿਸਿਸ ਬਟ ਇਫ ਯੂ ਵਾਂਟ ਟੂ ਡਾਈਨ ਇਨ ਹੇਅਰ ਇਨ ਮਿੰਟ ਇਨ ਗਾਰਡਨ ਸਿਟੀ ਯੂ ਹੈਵ ਟੂ ਕਮ ਹੇਅਰ ਹੀ ਨੋਜ਼ ਅਬਾਊਟ ਯੂਰ ਟੇਸਟ ਬਰਡਸ ਐਂਡ ਹੀ ਵਿਲ ਗਿਵ ਯੂ ਅ ਫਿੰਗਰ ਲੀਕਿੰਗ ਫੂਡ ਫਰੋਮ ਦ ਮਦਰਲੈਂਡ ਇੰਡੀਆ ਫਰੋਮ ਨੌਰਥ ਇੰਡੀਆ
एंड आई एम हैविंग माई दिल्ली वाला बटर चिकन। अगले हफ्ते मिलेंगे तुहानू बिजनेस ऑफ द वीक दे विच, मिलावांगे किसी नवे एंटरप्रेन्योर दे नाल और उन्होंने नाल भी असी राबता कायम करके करांगे बिजनेस ऑफ द वीक। थैंक यू वेरी मच बबली जी, थैंक यू वेरी मच गैरी जी फॉर हैविंग अस एंड गिविंग अस सो मच अ नाइस हॉस्पिटैलिटी एंड विद योर गुड हैंड मैजिक इन योर कलिनरी। विद डायरेक्टर ब्रॉडकास्टिंग दीपक धीमान, हरकीरत सिंह आलूवालिया, बिजनेस ऑफ द वीक।